potrei gravare, niente. Perché vai, neve mamma è lì. बहुत ही मंदभागी खबर सामने आई है जिथे 17 साल के दो भैणों के इकलौते भरा की हार्ट अटैक के नाल मौत हो गई। दस दें कि मृतक नौजवान जो है नैशनल गेम्स के लिए तैयारी कर रहा है, पर जो उसकी मौत की खबर घर के आई तो पिंड दे विच सोग की लहर दौड़ गई है। हल्का मलोट के पिंड ईनखेड़ा दे विच अज पूरे पिंड दे विच सोग की लहर है। पिंड दे एक 17 साल का दो भैणों का इकलौता भरा गुरतेज सिंह जो कि शुरू दे विच ही खेडा दे विच रुचि रखता सी, जिसने 1600 मीटर दौड़ ते बास्केटबॉल खेड दे विच अलग अलग जिलिया ते दूसरे राज्यों दे विच काफ़ी ट्रॉफिया ते मैडल जीते सन, जिसते परिवार के नाल नाल पूरे पिंड नूं मान सी। हुण रब नूं कुछ होर ही मंजूर सी। जदों शाम नूं ओह उभरदा खिडारी नैशनल खेडा दे लई तैयारी दे लई पिंड दे ट्रैक दे विच दौड़ लगा रहा सी तां उसनूं अचानक अटैक आ जाण दे कारण उसकी मौत हो गई, जिस दे नाल परिवार का रो रो के बुरा हाल है। जिथे पिंड वासियां दे विच सोग की लहर है, उत्थे ही हल्के दे विच भी भारी सोग पाया जा रहा है। मृतक लड़के दे पिता ने हंझू भरिया अखां दे नाल दुख प्रकट कीता। मेरा नाम तेजिंदर सिंह। की होई किसी घटना सी? घटना की होनी है, ग्राउंड गए ही बस अजे शुरुआत ही कर लगे, मतलब 200 मीटर दौड़िया अगे तुर के हो गया, तुर के होने बाद बस वो लम्बे पै गया, लम्बे पैन से मैं यहीं उधरों यहीं भज गए, उन्हें चीज की मौत हो गई उ ग्राउंड। मैं नाल ही जाना, मेरे तो बगैर जाता ही नहीं, ना ही मैं उन्होंने कल कभी जान दिता जी। सैकड़ हार्ट कॉन्वेंट स्कूल पढ़ता ही मलोड़ा, तो खेडा मालवा, गिदड़वा, मुक्तसर, लिटल फ्लावर, फिर जलंधर, करनाल, तो पुणे नैशनल पुणे खेड है। वह बास्केटबॉल तो रनिंग ही दो गेम, रनिंग 1500 मीटर ही, 1500 मीटर चो पुणे गया ही नैशनल ली, तो बास्केटबॉल करनाल ही, करनाल चो स्टेट ली पोजिशन पै गई ही स्टेट की टीम ली। हूँ तो रनिंग तो बस बास्केटबॉल ही, रनिंग दिन तिने एर के रखने 400, 800, 1500 इन्हों की तैयारी करता है उन्होंने ए ही बस करा उतो, फिर मैं जित के आना पुणे तो इस जित दे बस समझ लगी। उम्र वोगी 17 साल हो गई है पूरी, वो दो गुड़िया है, ये लड़का है। दूजे पासे इस वापरी मंदभागी घटना ने सारे पिंड नूं रुबा के रख दिता। पिंड वासियां दा कहना है कि इस लड़के ते सारे पिंड नूं मान सी, जिसने खेडा दे विच अनेका मैडल ट्रॉफियां हासिल कीतियां सन। एक गरीब परिवार दे विचों दो भैणां दा इकलौता भरा सी, ते अज उसदे दुनिया दे विचों चले जाण दे नाल परिवार दे नाल नाल पूरे पिंड नूं घाटा पिया। पिंड वासियां ने मंग कीती है कि पंजाब सरकार इस परिवार दे किसी एक मैंबर नूं सरकारी नौकरी या फिर आर्थिक मदद कीती जावे। मेरा नाम जी महादीप सिंह औलख, पिंड ईनखेड़ा। ये जी साडा बेटा सीगा, भतीजा ही लगता साडा पिंड दे विच मुंडा, स्पोर्ट्स दे विच सीगा, एथलैटिक्स करदा सीगा, ते इह ना कल ग्राउंड दे विच शाम नूं 6 बजे उत्थे राउंड लाउण वास्ते गया, भी 800 मीटर 1500 मीटर ये दौड़ा दौड़दा सीगा, ये प्रैक्टिस वास्ते कल गया सीगा, ते अचनचेत ही अजे जाके ते वार्म अप वगैरह ही हो रहा सी, ते अचनचेत उत्थे कोई नूं अटैक वगैरह आ गया, ते एज स्पोर्ट दी मौत हो गई उत्थे। उस तो बाद इन्हों कार पा के उत्थे मलोट लै गए डॉक्टर पलोट साहब को, मैं लै गया जो जा, मैं लै गया जाके डॉक्टर साहब ने चैकअप किया, कहते डेड घोषित करता, कहते खत्म हो गया बेटा।
ਇਹਦੀ ਲਗਭਗ 17 ਸਾਲ ਸੀਗਾ। ਇਹ ਸੈਕਿੰਡ ਹੈਂਡ ਕੋਨਵੈਂਟ ਸਕੂਲ ਦਾ ਵਿਦਿਆਰਥੀ ਸੀ। ਉੱਥੋਂ ਇਹਨੇ ਮੰਨ ਲਓ 10ਵੀਂ ਉੱਥੋਂ ਕੀਤੀ ਹੈ, ਹੁਣ ਐਡਮਿਸ਼ਨ ਲਈ ਸੀ ਜੀ ਇੱਥੇ ਆਪਣਾ ਗਿੱਦੜਵਾ। ਕਿੱਥੇ ਕਿੱਥੇ ਮੰਨ ਲਓ ਖੇਡ ਕੇ ਆਇਆ ਇਹ ਜੀ? ਪੁਨੇ ਤੱਕ ਖੇਡ ਕੇ ਆਇਆ ਜੀ, ਵਿਨਰ ਰਿਹਾ, ਗੋਲਡ ਮੈਡਲਿਸਟ ਆ ਜੀ ਇਹ, ਅਤੇ ਬਹੁਤ ਵਧੀਆ ਪਲੇਅਰ ਸੀ ਆ। ਤੁਸੀਂ ਸਰਟੀਫਿਕੇਟ ਵਗੈਰਾ, ਤੁਸੀਂ ਇਹਦੀ ਟਰੋਫੀ ਵਗੈਰਾ, ਮੈਡਲਸ ਵਗੈਰਾ ਵੇਖ ਸਕਦੇ ਹੋ। ਅਤੇ ਸਾਡੇ ਪਿੰਡ ਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਘਾਟਾ ਪਿਆ। ਸਾਡਾ ਬਹੁਤ ਬੱਚਾ ਅੱਗੇ ਵਧਣ ਵਾਲਾ ਸੀ ਅਤੇ ਨਾ ਪੂਰਾ ਹੋਣ ਵਾਲਾ ਘਾਟਾ, ਸਾਰਾ ਪਿੰਡ ਬੜੇ ਸੋਗ ਦੇ ਵਿੱਚ ਡੁੱਬਿਆ। ਹਰੇਕ ਬੰਦੇ ਨੇ ਇਸ ਗੱਲ ਨੂੰ ਬਹੁਤ ਮਹਿਸੂਸ ਕੀਤਾ। ਹਰੇਕ ਇਹ ਜੀ ਭਾਈ ਸਾਹਿਬ ਦੇ ਦੋ ਬੇਟੀਆਂ ਹਨ, ਇੱਕ ਇਹ ਬੇਟਾ ਸੀਗਾ ਜੀ, ਬੇਟੀਆਂ ਛੋਟੀ, ਇੱਕ ਬੇਟੀ ਵੱਡੀ ਸੀ, ਇਹ ਇੱਕ ਬੇਟੀ ਛੋਟੀ ਹੈ। ਉਹ ਵੀ ਬੇਟੀਆਂ ਵੀ ਪੜ੍ਹਦੀਆਂ ਸਨ, ਗਰੀਬ ਪਰਿਵਾਰ ਆ ਜੀ, ਮਿਸਤਰੀ ਦਾ ਕੰਮ ਕਰਦੇ ਸੀ, ਆਪਦਾ ਦਿਹਾੜੀ ਦੱਪਾ ਕਰਕੇ ਆਪਦੇ ਬੱਚੇ ਨੂੰ ਬੜੇ ਔਖੇ ਢੰਗ ਨਾਲ ਪਾਲ ਰਿਹਾ ਸੀਗਾ। ਅਤੇ ਬਸ ਕੋਈ ਮਾਲਕ ਦੀ ਕੋਈ ਇਹੋ ਜਿਹਾ ਪਾਣਾ ਵਾਪਰਿਆ, ਵਿਚਾਰਾ ਦੇ ਬੱਚੇ ਦਾ ਹੱਥ ਧੋ ਬੈਠਾ, ਅਤੇ ਬਹੁਤ ਦੁੱਖ ਹੈ ਇਸ ਗੱਲ ਦਾ। ਮੇਰਾ ਨਾਮ ਮਨਿੰਦਰ ਸਿੰਘ ਹੈ ਜੀ, ਅਤੇ ਇਹ ਗੁਰਤੇਜ ਸਿੰਘ ਨਾਂ ਸੀ ਲੜਕੇ ਦਾ, ਅਤੇ ਉਮਰ ਸੀਗੀ 17 ਕੁ ਸਾਲ, ਅਤੇ ਬਹੁਤ ਵਧੀਆ ਪਲੇਅਰ ਸੀਗਾ ਆਪਣਾ 1600 ਮੀਟਰ ਦਾ। ਇਹ ਰੋਜ਼ਾਨਾ ਦੀ ਤਰ੍ਹਾਂ ਜੀ ਆਦਰਸ਼ ਸਕੂਲ ਇਨਾ ਖੇੜਾ ਵਿਖੇ ਗਿਆ ਰੇਸ ਲਾਉਣ ਵਾਸਤੇ, ਥੋੜ੍ਹਾ ਜਿਹਾ ਦੌੜਿਆ ਅਤੇ ਮੁੰਡਾ ਗਿਰ ਗਿਆ ਜੀ। ਇਹਦੇ ਫਾਦਰ ਸਾਹਿਬ ਨਾਲ ਸੀਗੇ, ਉਸ ਤੋਂ ਬਾਅਦ ਉਹਨਾਂ ਨੇ ਦੇਖਿਆ ਅਤੇ ਉਹ ਇਹਨੂੰ ਹੋਸਪਿਟਲ ਲੈ ਗਏ ਨੇ ਮਲੋਟ, ਅਤੇ ਉੱਥੇ ਜਾ ਕੇ ਇਹਦੀ ਡੈੱਥ ਹੋ ਗਈ ਮੁੰਡੇ ਦੀ, ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਇਹਨੂੰ। ਅਤੇ ਬਹੁਤ ਵਧੀਆ ਹੋਣਹਾਰ ਪਲੇਅਰ ਸੀਗਾ ਜੀ, ਬਹੁਤ ਵਧੀਆ ਵਿਦਿਆਰਥੀ ਸੀ, ਕੋਨਵੈਂਟ ਦੇ ਵਿੱਚ ਪੜ੍ਹ ਰਿਹਾ ਸੀ, ਬਹੁਤ ਵਧੀਆ ਮਾਰਕਸ ਵੀ ਬਹੁਤ ਵਧੀਆ ਆਉਂਦੇ ਸੀ, ਅਤੇ ਨਾਲ ਨਾਲ ਗੇਮਾਂ ਦੇ ਵਿੱਚ ਵੀ ਬਹੁਤ ਵਧੀਆ ਸੀ। ਅਤੇ ਪੁੰਨ ਇਹ ਜੀ ਤਿੰਨ ਭੈਣ ਭਰਾ ਸੀਗੇ, ਦੋ ਭੈਣਾਂ ਦਾ ਇਕਲੌਤਾ ਭਰਾ ਸੀ ਇਹ। ਕਿਸ ਪਰਿਵਾਰ 'ਚ ਕਿਹੋ ਜਿਹੀ ਕੰਡੀਸ਼ਨ ਹੈ? ਪਰਿਵਾਰ ਦੀ ਕੰਡੀਸ਼ਨ ਬਹੁਤ ਮਾੜੀ ਹੈ ਜੀ, ਬਹੁਤ ਔਖੇ ਸੌਖੇ ਹੋ ਕੇ ਫਰਨੀਚਰ ਦਾ ਕੰਮ ਕਰਕੇ, ਜਿਵੇਂ ਲੱਕੜ ਦਾ ਕੰਮ ਸੀ ਇਹਨਾਂ ਦੇ ਫਾਦਰ ਸਾਹਿਬ ਦਾ, ਉਹ ਮੇਰੇ ਦੋਸਤ ਨੇ ਇਹਦੇ ਫਾਦਰ ਸਾਹਿਬ, ਅਤੇ ਉਹ ਜਿਵੇਂ ਲੱਕੜ ਦਾ ਕੰਮ ਕਰਕੇ ਜਾਂ ਇੱਕ ਚੱਕੀ ਹੈਗੀ ਜੀ ਉਹਨਾਂ ਦੀ, ਉਸ 'ਚੋਂ ਗੁਜ਼ਾਰਾ ਕਰਕੇ ਆਪਦਾ, ਅਤੇ ਬੜੇ ਔਖੇ ਹੋ ਕੇ ਇਸ ਨੂੰ ਕੋਨਵੈਂਟ ਦੇ ਵਿੱਚ ਬੜੀ ਉਚੇਰੀ ਵਿੱਦਿਆ ਦਵਾ ਰਹੇ ਸੀ ਕੋਨਵੈਂਟ ਸਕੂਲ ਦੇ ਵਿੱਚ। ਦੇਖੋ ਜੀ, ਸਾਨੂੰ ਕੱਲ੍ਹ ਸ਼ਾਮ ਨੂੰ ਪਤਾ ਲੱਗਿਆ ਜੀ, ਅਤੇ ਅਸੀਂ ਨਾਲ ਦੀ ਨਾਲ ਹੀ ਇੱਥੇ ਪਹੁੰਚ ਗਏ ਹਾਂ, ਅਤੇ ਆਸੇ ਪਾਸੇ ਸਾਰੇ ਪਿੰਡਾਂ ਦੇ ਵਿੱਚ ਸਮੇਤ ਇਸ ਪਿੰਡ ਦੇ ਬਹੁਤ ਜ਼ਿਆਦਾ ਸੋਗ ਦੀ ਲਹਿਰ ਹੈ, ਕਿਉਂਕਿ ਮੁੰਡਾ ਬਹੁਤ ਵਧੀਆ ਸੀ, ਅਤੇ ਨਾਲ ਦੇ ਮੁੰਡਿਆਂ ਨੂੰ ਬਹੁਤ ਵਧੀਆ ਸੇਧ ਦੇਣ ਵਾਲਾ ਮੁੰਡਾ ਸੀ। ਇਹਦੇ ਨਾਲ ਕਈ ਹੋਰ ਮੁੰਡੇ ਵੀ ਗਰਾਊਂਡ ਵਿੱਚ ਜਾਂਦੇ ਸਨ ਅਤੇ ਜਾ ਕੇ ਪ੍ਰੈਕਟਿਸ ਕਰਦੇ ਸਨ। ਆਦਰਸ਼ ਸਕੂਲ ਇਨਾ ਖੇੜਾ ਵਿਖੇ ਸ਼ਾਮ ਨੂੰ ਇੱਥੇ ਮੇਲਾ ਲੱਗਿਆ ਹੁੰਦਾ ਜੀ, ਆਪਣਾ ਸਪੋਰਟਸ ਵਾਲਿਆਂ ਦਾ ਪ੍ਰੋਪਰ ਟਰੈਕ ਬਣਿਆ ਹੋਇਆ ਹੈ ਜੀ, ਉੱਥੇ ਗੇਮਾਂ ਖੇਡਦੇ ਆ ਮੁੰਡੇ, ਫੁੱਟਬਾਲ ਦਾ ਕੋਰਟ ਆਪਣਾ ਗਰਾਊਂਡ ਬਣਿਆ ਹੋਇਆ ਜੀ, ਬਾਸਕਟਬਾਲ ਦਾ ਕੋਰਟ ਹੈ, ਅਤੇ ਇਹਦੇ ਜਾਣ ਨਾਲ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਸਾਡੇ ਇਲਾਕੇ ਨੂੰ, ਅਤੇ ਬਹੁਤ ਹੀ ਦੁੱਖਦਾਈ ਖਬਰ ਹੈ। ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਵੇਂ ਇੱਕ ਗਰੀਬ ਪਰਿਵਾਰ ਹੈ ਜੀ, ਅਤੇ ਇਹਦੇ ਪਿਤਾ ਜੀ ਇੰਨਾ ਅਫੋਰਡ ਨਹੀਂ ਕਰ ਸਕਦੇ, ਅਤੇ ਹੁਣ ਇਸ 'ਤੇ ਜਾਣ ਤੋਂ ਬਾਅਦ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਜੀ, ਉਹਨਾਂ ਦੀਆਂ ਆਸਾਂ ਇਹਦੇ ਉੱਪਰ ਟਿਕੀਆਂ ਹੋਈਆਂ ਸਨ, ਅਤੇ ਅਸੀਂ ਸਰਕਾਰ ਨੂੰ ਇਹੀ ਐਲਾਨ ਕਰਦੇ ਹਾਂ, ਆਪਣਾ ਅਪੀਲ ਕਰਦੇ ਹਾਂ ਜੀ, ਕਿ ਉਹ ਆਪਣਾ ਵੱਧ ਤੋਂ ਵੱਧ ਇਹਨਾਂ ਦੀ ਮਾਲੀ ਮਦਦ ਕਰੇ, ਪਰਿਵਾਰ ਵਿੱਚੋਂ ਕਿਸੇ ਨੂੰ ਇੱਕ ਗੌਰਮੈਂਟ ਜੋਬ ਦੇਵੇ ਜਾਂ ਕਿਸੇ ਵੀ ਤਰ੍ਹਾਂ ਦੀ ਆਰਥਿਕ ਸਹਾਇਤਾ ਦਿੱਤੀ ਜਾਵੇ।